ਸ਼੍ਰੀ ਅਕਾਲ ਦੋਸਤੋ, ਮੈਂ ਨਰਿੰਦਰ ਸਿੰਘ। ਤੇ ਇੱਕ ਨਵੀਂ ਪ੍ਰੋਬਲਮ ਹੈ ਗੱਡੀ ਵਿੱਚ ਪਾਣੀ ਵੜਦਾ ਕਿਤੇ ਫਸਿਆ। ਹਾਂ, ਇੱਥੇ ਸਾਰਾ ਪਾਣੀ ਆ। ਓਕੇ, ਆਪਾਂ ਪੈਸੇਂਜਰ ਸੀਟ ਇਹ ਥੋੜੀ ਚੈੱਕ ਕਰ ਲਈਏ ਕਿ ਬਲੌਕ ਤਾਂ ਨਹੀਂ ਆ। ਦੈਟਸ ਇਟ, ਇਹ ਰੀਜ਼ਨ ਸੀਗਾ, ਸਭ ਕੁਝ ਬਲੌਕ ਸੀ। ਤੇ ਹੁਣ ਸ਼ਾਇਦ ਪਾਣੀ ਅੰਦਰੋਂ ਵੜਨਾ ਹਟ ਜਾਏ। ਸ਼ਾਇਦ ਆ ਵੀ ਇਸ਼ੂ ਹੋ ਸਕਦੀ ਹੈ ਕਿਉਂਕਿ ਇੱਥੇ ਹੋਲ ਨੇ, ਇੱਥੋਂ ਅੰਦਰ ਦੀ ਪਾਣੀ ਵੜਦਾ ਹੋਵੇ ਕਿਸੇ ਤਰੀਕੇ ਨਾਲ। ਆਈ ਡੋਂਟ ਨੋ, ਬਾਕੀ ਵੀ ਚੈੱਕ ਕਰ ਲਈਏ। ਇਹ 'ਚ ਪਾਣੀ ਹੈ, ਹਾਲੇ ਤੱਕ ਡਰੇਨ ਨਹੀਂ ਹੋਇਆ। ਸੋ ਮੇਕ ਸ਼ੋਰ ਹੋਲ ਜਿਹੜੇ ਓਪਨ ਹੋਣ। ਸੋ ਗਾਇਸ, ਇੱਕ ਹੋਰ ਇਸ਼ੂ ਹੈ ਕਿ ਸਾਰਾ ਵੈਟ ਆ, 3-4 ਦਿਨ ਹੋ ਗਏ ਮੀਂਹ ਪੈਂਦਾ। ਤੇ ਚੈੱਕ ਕਰਦੇ ਆ। ਓਕੇ, ਆ ਡਰੇਨ ਤੇ ਪਾਈਪ ਆ। ਐਸੇ ਮੈਨੂੰ ਲੱਗਦਾ ਇੱਥੇ ਆ ਪ੍ਰੋਬਲਮ। ड्राइवर साइड कोई होल नहीं गा अंदर, तो इधर नाले पानी भी नहीं वड़दा। ठीक है, आ कंप्लीटली ओपन है, सही है। अब मैं नैक्सट वीडियो ते एंजॉय।